ਰਤਾਰ ਸਿੰਘ ਦੁੱਗਲ ਦੀ ਕਹਾਣੀ ਵੱਡ ਵਿੱਚ ਇੱਕ ਸਵੇਰ ਲੇਤਰੇ ਸਾਰੀ ਰਾਤ ਲੱਗੇ ਰਹੇ ਚੰਨ ਚਾਨਣੀ ਚ ਜਟੀਆਂ ਕਣਕਾਂ ਨੇ ਹੱਥਾਂ ਨਾਲ ਕੜਕਾਂ ਦੀਆਂ ਗੱਡੀਆਂ ਬਣਾਈ ਜਾਂਦੀਆਂ ਤੇ ਸੋਹਾਂ ਤੋਂ ਸੱਦੇ ਜਵਾਨ ਉਹਨਾਂ ਨੂੰ ਚੁੱਕ ਚੁੱਕ ਖਲਿਆੜੇ ਵੱਲ ਨੱਸੀ ਜਾਂਦੇ ਹਰ ਜੱਟ ਦੂਜੇ ਤੋਂ ਵੱਧ ਚੜ ਕੇ ਭਾਰ ਚੁੱਕਦਾ ਤੇ ਕਈ ਕੁਮਾਂ ਲੰਮੇ ਚੌੜੇ ਫਸਲ ਚ ਕੰਮ ਕਰਦੀਆਂ ਪੁੱਠੋ ਹਾਰਨਾ ਦੀ ਹਾਸੀ ਨੂੰ ਆਪਣੇ ਵੱਲ ਖਿੱਚ ਖਿੱਚ ਦੇ ਲਈ ਦਿਲ ਚ ਖੁਸ਼ ਹੁੰਦਾ ਲਵਿਆਂ ਲਵਿਆਂ ਹੱਥਾਂ ਦੀ ਨੀਆਂ ਬੱਧੀਆਂ ਗੱਡੀਆਂ ਹੌਲੀਆਂ ਫੁੱਲ ਥੀਨੀਆਂ ਨ ਕਸਮੇ ਖੁਦਾ ਨੀ ਸ਼ੇਰ ਮੁਹੰਮਦਾਂ ਹੇ ਪੋਠੇ ਹਰਨਾਂ ਚੰਨ ਅਸਮਾਨੀ ਤੇ ਹੇ ਮੁਰਗਾਬੀਆਂ ਠਕੇਮਾਂ ਕਿਹੜੀ ਬਲਾਈ ਨਾ ਨਾ ਥਿਆ ਸ਼ੇਰ ਮੁਹੰਮਦ ਨੇ ਆਪਣੇ ਸਾਥੀ ਨੂੰ ਜਵਾਬ ਦਿੱਤਾ ਤੇ ਫਿਰ ਦੋਵੇਂ ਇੱਲੀ ਇੱਲੀ ਕਰਦੇ ਦੌੜ ਪਏ ਹੱਥ ਪੁਆਏ ਭਾਵੀ ਕਦੀ ਕਦੀ ਕੋਈ ਸੁਆਈ ਕਿਸੇ ਪੋਠੇ ਹਰਨ ਨੂੰ ਪੰਡ ਚੁਕਾਣ ਲਈ ਕਹਿੰਦਾ ਤੇ ਉਹਦੇ ਕਾਲੇ ਡੋਢੜੇ ਜਾਂ ਅੱਕੜੇ ਦੇ ਲਿਸ਼ ਲਿਸ਼ ਕਰਦੇ ਕੁਰਤੇ ਦੀ ਛੋ ਤੇ ਖਿੜਪੜ ਜਾਂਦਾ ਕੰਮ ਕਰਦਿਆਂ ਸਾਰੀ ਰਾਤ ਲੰਘ ਗਈ ਨਾ ਕਿਸੇ ਜੱਟ ਨੂੰ ਹੁੱਕੇ ਦਾ ਚੇਤਾ ਆਇਆ ਤੇ ਨਾ ਹੀ ਪਾਣੀ ਦੀ ਤਰੇ ਲੱਗੀ ਸਾਰੇ ਦੇ ਸਾਰੇ ਪਿੰਡ ਚ ਹਲਾਲ ਲੱਗਾ ਰਿਆ ਅੱਜ ਚੌਧਰੀਆਂ ਦੇ ਲੇਤਰੇ ਲੱਗੇ ਹੋਏ ਨੇ ਤੇ ਜੋਸ਼ ਚ ਆ ਕੇ ਜੱਟਾਂ ਨੇ ਲਾਂਘੜਾਂ ਲਾ ਸੁਟੀਆਂ ਤੇ ਲੰਗੋਟੇ ਘਸ ਲੈ ਚੰਨ ਚਾਨਣੀ ਚ ਲਿਸ਼ਕਦੇ ਸੁਆਣੀਆਂ ਦੇ ਕੋਲੇ ਕੋਲੇ ਪੱਟਾਂ ਤੋਂ ਨਜ਼ਰ ਪਿੱਛ ਤਿਲਕ ਦੀ ਕਦੀ ਕਦੀ ਜਦੋਂ ਸਾਰੇ ਜੱਟ ਰਲ ਕੇ ਉੱਚੀਆਂ-ਉੱਚੀਆਂ ਏਕਾਂ ਚ ਗਾਉਂਦੇ ਨਾ ਮਾਰ ਮਲਿਆਰੀਏ ਮੋਇਆਂ ਨੂੰ ਤਪੋਠਵਾਰ ਨਾ ਅੰਦਰ ਹੀ ਅੰਦਰ ਫੁੱਲਦੀਆਂ ਤੇ ਦਿਲੀ ਦਿਲ ਚ ਜਵਾਬ ਵੱਜੂ ਕਹਿੰਦੀਆਂ ਇਸ਼ਕੇ ਨੇ ਪੱਟਿਆ ਹੋਇਆਂ ਨੂੰ ਨਾ ਮਾਰ ਮਲਿਆਰੀਏ ਗਾਉਂਦੇ ਗਾਉਂਦੇ ਜੱਟ ਖਲਿਆੜੇ ਵੱਲ ਗੁੰਮ ਜਾਂਦੇ ਤੇ ਫਸਲਾਂ ਚ ਕਲ ਮੁਕਲੀਆਂ ਖਲੋਤੀਆਂ ਜੱਟੀਆਂ ਉਹਨਾਂ ਨੂੰ ਤੱਕ ਤੱਕ ਕੁਰਬਾਨ ਹੁੰਦੀਆਂ ਰਹਿੰਦੀਆਂ ਚੰਗੀ ਸਰਗੀ ਸੀ ਜਦੋਂ ਸਾਰੀ ਦੀ ਸਾਰੀ ਫਸਲ ਸੰਭੀ ਗਈ ਤੇ ਇਹ ਖਬਰ ਅੱਖ ਦੇ ਫੋਰਚ ਸਾਰੇ ਪਿੰਡ ਚ ਫੈਲ ਗਈ। ਵੱਡੇ ਵੱਡੇ ਕੰਡਿਆਂ ਦੀਆਂ ਬਾੜਾਂ ਵਿੱਚ ਡੱਕੀਆਂ ਭੇਡਾਂ ਬੱਕਰੀਆਂ ਚ ਕੁਸਰਮੁਸਰ ਸ਼ੁਰੂ ਹੋ ਗਈ। ਵੱਡੀਆਂ ਗੱਲਾਂ ਕਰਦਾ ਸੁਣ ਡੰਗਰਾਂ ਨੇ ਕੰਨ ਖੜੇ ਕਰ ਲਏ ਤੇ ਕਿੱਲੇ ਤੜਾਉਣੇ ਸ਼ੁਰੂ ਕਰ ਦਿੱਤੇ। ਚੌਧਰੀ ਨਿਆਜ਼ ਸਵੇਰੇ ਸਵੇਰੇ ਜ਼ਮੀਨ ਚ ਆਖ ਲੋਤਾ ਤੇ ਇਜੜਾਂ ਦੇ ਜੜਮਾਲ ਦੇ ਆਉਂਦੇ ਵੇਖ ਸ਼ੁਕਰ ਭਰੀਆਂ ਨਜ਼ਰਾਂ ਨਾਲ ਅਸਮਾਨ ਵੱਲ ਤੱਕਦਾ। ਕਿੰਨਾ ਚਿਰ ਪੇ ਡਾਂ ਹੁੰਦੀਆਂ ਰਹੀਆਂ ਬੱਕਰੀਆਂ ਦੀ ਮੈਂ ਮੈਂ ਤੇ ਆਜੜੀਆਂ ਦੀ ਛਿਛ ਛੋ ਨਾਲ ਕੰਨ ਖਾਦੇ ਜਾਣ ਲੱਗੇ ਫਿਰ گاਵਾ ਮੱਝੀਆਂ ਤੇ ਹੋਰ ਗਰਾں ਦੇ ਡੰਗਰ ਵਾਰੀ ਵਾਰੀ ਆਏ ਬਰਕਤ ਹਵਾਈ ਚੌਧਰੀ ਨਿਆਜ਼ਾ ਡੰਗਰਾਂ ਨੂੰ ਬਾਢੇ ਛੇੜਦੇ ਹੋਏ ਇੱਕ ਜੱਟ ਨੇ ਦੂਰ ਹੀ ਉੱਚਾ ਜਾ ਕੇ ਆ ਕਸਮ ਅੱਲਾ ਪਾਕ ਨੀ ਹਿਸ ਮੰਡੀ ਬੱਗੀ ਨਾ ਬੜਾ ਜਿਗਰਾ ਥਿਆ ਮੱਕਈ ਨੇ ਸਿਰ ਸੇ ਟਾਂਡੀਆਂ ਕੀ ਕੀ ਤਕੀ ਤਕੀ ਆ ਜਿਆ ਮਾਲ ਤੂੰ ਆਪ ਸਿਆਣਾ ਮੈਂ ਚੌਧਰੀ ਤੇ ਕੁਬੇ ਸਬਰ ਕਰੀ ਸਕਣਾ ਜਿਮੀਦਾਰ ਨੇ ਜੱਟ ਦੀ ਸੁੰਦਰ ਗਾਂ ਵੱਲ ਛਲਾਗਾ ਭਰੀਆਂ ਨਜ਼ਰਾਂ ਨਾਲ ਵੇਖਿਆ ਗੋਲ ਗੁੱਥਲੇ ਭਰੇ ਪੁਕਰਨੇ ਪਿੰਡੇ ਤੇ ਉਹ ਮੱਖੀ ਤੱਕ ਨਾ ਬਹਿਣ ਦਿੰਦੀ ਗਾਂ ਤੋਂ ਨਜ਼ਰ ਚੁੱਕ ਚੌਧਰੀ ਨਿਆਜ਼ ਨੇ ਦੂਰ ਇੱਕ ਕੋਨੇ 'ਚ ਕਲਮਕਲੇ ਸਿਰ ਸੁਟੀ ਤੇਜ਼ ਤੇਜ਼ ਚੱਲ ਰਏ ਆਪਣੇ ਸੈਤੇ ਵੱਲ ਵੇਖਿਆ ਕਿਹੜਾ ਜ਼ਿਆਦਾ ਜ਼ੋਰਵਰ ਹੈ ਉਹ ਫੈਸਲਾ ਨਾ ਕਰ ਸਕਿਆ ਅੱਲਾ ਦਾ ਬੜਾ ਫਜ਼ਲ ਵਹਿ ਜ਼ਿਮੀਦਾਰਾਂ ਦੇ ਨੇੜੇ ਪਹੁੰਚ ਪੁੱਜ ਚੁੱਕੇ ਜੱਟ ਵੱਲ ਵੇਖ ਦੇ ਕੇ ਆ ਉਹ ਵੀ ਤੈਥਿਆ ਪਰ ਅਸਲੀ ਗੱਲ ਨੀਅਤ ਨਹੀਂ ਆ ਚੌਧਰੀ ਨੀਅਤ ਸਾਫ਼ ਤੇ ਕੰਮ ਰਾਸ ਟੰਡਈ ਫਸਲ ਵੇ ਜਿੱਧਰ ਕੁੱਸੇ ਮੂੰਹ ਪਵਾਈ ਕਹਿਨੀ ਤੱਕਿਆ ਨਹੀਂ ਤੇ ਰਹਿ ਮੈਂ ਤੂੰ ਸੰਭਰਾਵਾ ਨਾ ਨਿਆਜ਼ ਖਾਨ ਨੇ ਗੱਲ ਸਮਝਦੇ ਹੋਏ ਕਿਹਾ ਕਿੰਨਾ ਚਿਰ ਬੱਗੀ ਵੱਲ ਵੇਖ-ਵੇਖ ਅਖੀਰ ਉਤਰਿਆ ਨਾ ਗਿਆ ਤੇ ਉਹਦੇ ਪਿੰਡੇ ਤੇ ਹੱਥ ਫੇਰਨ ਤੁਰ ਪਿਆ ਜਿਮੀਦਾਰ ਨੂੰ ਆਪਣੀ ਗਾਮ ਵੱਲ ਜਾਂਦੇ ਵੇਖ ਜੱਟ ਮਾਨ ਚ ਮੁਸਕਰਾਇਆ ਡੰਗਰ ਚਰੀ ਜਾ ਰਹੇ ਸਨ ਚਰਦੇ ਚਰਦੇ ਆਪ ਹੀ ਆਪ ਭੇਡਾਂ ਇੱਕ ਪਾਸੇ ਬੱਕਰੀਆਂ ਇੱਕ ਪਾਸੇ ਗਾਵਾਂ ਇੱਕ ਪਾਸੇ ਤੇ ਇਸੇ ਤਰ੍ਹਾਂ ਬਾਕੀ ਮਾਲ ਆਪਣੀ ਆਪਣੀ ਜਿੰਸ ਵਿੱਚ ਰਲਮਿਲ ਵਖ-ਵਖ ਹੋ ਗਿਆ ਦੂਰ ਇੱਕ ਕੋਨੇ ਵਿੱਚ ਤਿੰਨ ਚਾਰ ਖੋਤੀਆਂ ਤੇ ਢੰਗੇ ਪਏ ਹੋਏ ਇੱਕ ਦੋ ਘੋੜੀਆਂ ਚੱਲ ਰਹੀਆਂ ਸਨ ਲਾਲ ਘੋੜੀ ਦੀ ਪਿੱਠ ਲਾਗੇ ਨਾਲ ਫੱਟੀ ਹੋਈ ਸੀ ਇੱਕ ਕਾਲ ਚੀਟ ਮੁਰਮੁਰ ਪੋਲੇ ਜੇ ਆ ਕੇ ਉਹਨੂੰ ਚੁੰਡਣਾ ਸ਼ੁਰੂ ਕਰ ਦਿੰਦੀ ਘੋੜੀ ਦਰਦ ਨਾਲ ਟੱਪਦੀ ਪਰ ਕਾਲ ਚੀਟ ਜ਼ਰਾ ਜਿਹਾ ਉੱਡ ਕੇ ਫੇਰ ਉੱਥੇ ਹੀ ਆ ਬੈਂਦੀ ਪੌੜ ਪਈ ਕਿੱਲੇ ਨਾਲ ਬੱਧੀ ਇੱਕ ਖੋਤੀ ਨੇ ਆਪਣੇ ਇਰਤ ਗਿਰਦ ਕਾਹ ਨੂੰ ਖਤਮ ਕਰ ਲਿਆ ਸੀ ਤੇ ਹੁਣ ਮੁੰਜ ਦੀ ਰੱਸੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਸੀ ਕਿੰਨਾ ਚਿਰ ਉਹ ਲੱਤ ਨੂੰ ਛੰਡਦੀ ਰਹੀ ਫਿਰ ਕਿੱਲਾ ਪੁੱਟਿਆ ਗਿਆ گاਵਾں ਦੇ ਇੱਜੜ ਚ ਕੁਝ ਹਲਚਲ ਹੋਈ ਤੇਜ਼ ਤੇਜ਼ ਚੱਲ ਰਹੀ ਮਾਲ ਨੇ ਮਸਮ ਸਮੂਹ ਚੁੱਕ ਕੇ ਵੇਖਿਆ ਬੱਗੀ ਤਾਂ ਦੇਖੇ ਦੂਜੇ ਬੰਨੇ ਵੱਲ ਜਾ ਰਹੀ ਸੀ ਸਾਰੇ ਦੇ ਸਾਰੇ ਡੰਗਰ ਚਰੀ ਗਏ ਪਰ ਇਹ گاਵਾਂ ਦੇ ਜੜ ਤੋਂ ਕੋਈ 10 ਕਦਮ ਦੂਰ ਸੇਤਾ ਚੱਲ ਰਿਹਾ ਸੀ ਬੱਗੀ ਵੀ ਉਹਦੇ ਨੇੜੇ ਪੁੱਜ ਕੇ ਮੂੰਹ ਮਾਰਨ ਲੱਗ ਪਈ ਹੁਣ ਜੀ ਘਰੋਂ ਇੱਕ ਦੋ ਵਾਰੀ ਚਗਲ ਕੇ ਉਹਨੇ ਬਲਦਵਾਲ ਲਲਚਾਈਆਂ ਹੋਈਆਂ ਨਜ਼ਰਾਂ ਨਾਲ ਵੇਖਿਆ ਕਿੰਨਾ ਚਿਰ ਤੱਕ ਦੀ ਗਈ ਪਰ ਸੇਤੇ ਨੇ ਅੱਖ ਨਹੀਂ ਚੁੱਕੀ ਬੱਗੀ ਨੇ ਫੇਰ ਚਰਨ ਦੀ ਕੋਸ਼ਿਸ਼ ਕੀਤੀ ਪਰ ਉਹਦੇ ਦੰਦਾਂ 'ਚ ਜਿਵੇਂ ਸੱਤ ਨਹੀਂ ਸੀ ਰਹੀ ਕਿ ਕਾਹ ਨੂੰ ਪੁੱਟ ਸਕਣ ਚਰਦੀ ਚਰਦੀ ਇੱਕ ਡੱਬੀ ਗਾਂ ਬੱਗੀ ਦੇ ਨੇੜੇ ਪੁੱਜ ਚੁੱਕੀ ਸੀ ਗੁੱਸੇ 'ਚ ਆ ਕੇ ਉਸ ਜਿਆ ਭੰਕਾਰਾ ਮਾਰਿਆ ਕਿ ਨਸਦੀ ਹੋਈ ਉਹ ਮੋੜੇ ਜੜ ਚ ਜਾ ਰਲੀ ਬੱਗੀ ਨੇ ਫੇਰ ਚਰਨ ਦੀ ਕੋਸ਼ਿਸ਼ ਕੀਤੀ ਪਰ ਬਿਨਾ ਮੂੰਹ ਮਾਰੇ ਕਿੰਨਾ ਚਿਰ ਆਪਣੀ ਬੂਥੀ ਨਾਲ ਕਾਹ ਨੂੰ ਟਟੋਲਦੀ ਰਹੀ ਉਹਦੇ ਸੰਗ ਹਿੱਟ ਹੋਇ ਇੱਕ ਪੱਤਾ ਤੱਕ ਜਿਵੇਂ ਨਾਂ ਲੰਘਿਆ ਅਖੀਰ ਮੂੰਹ ਚੋਕੋ ਪੋਲੇ ਪੋਲੇ ਬਲਦਵਲ ਤੁਰ ਪਈ ਇੰਜ ਲੱਗਦਾ ਸੀ ਜਿਵੇਂ ਗਿਣ-ਗਿਣ ਕੇ ਸੋਚ-ਸੋਚ ਕੇ ਕਦਮ ਰੱਖ ਰਹੀ ਹੈ ਉਹਨੇ ਮੁੜ ਕੇ ਵੇਖਿਆ ਸਾਰੇ ਦੇ ਸਾਰੇ ਡੰਗਰ ਤਿਰਖੇ ਤਿਰਖੇ ਚੱਲ ਰਹੇ ਸਨ ਸੇਤੇਵਲ ਜਦੋਂ ਨੇ ਨਜ਼ਰ ਫੇਰਾਈ ਹੜਬੂ ਹੜਬੂ ਕਰਦੇ ਬਲਦ ਦੇ ਚਰਨ ਦੀ ਚਰਚਰਾਹਟ ਉਹਦੇ ਕੰਨਾਂ 'ਚ ਪਈ ਆਇਸਤਾ ਆਇਸਤਾ ਤੁਰਦੀ ਪਿਛਲੇ ਬੰਨਿਓ ਬਲਦ ਦੇ ਕੋਈ ਇੱਕ ਕਦਮ ਫਾਸਲੇ ਤੇ ਹੋਏਗੀ ਕਿ ਉਹਨੇ ਪੂਛਲ ਹਿਲਾਣੀ ਸ਼ੁਰੂ ਕਰ ਦਿੱਤੀ ਗੁੱਸਾ ਆ ਕੇ ਬੱਗੀ ਉਹਦੇ ਸੱਜੇ ਪਾਸੇ ਪਲਪਤੇ ਜੇ ਪਰਛਾਵੇਂ 'ਚ ਜਾ ਖੜੀ ਹੋਈ ਬਲਦ ਚੜੀ ਜਾ ਰਿਹਾ ਸੀ ਲੰਮਾ ਲੰਮਾ ਮੁੜਕਣਾ ਘਾਹ ਉਹ ਖਾਈ ਗਿਆ ਸੂਰਜ ਹੁਣ ਉੱਚਾ ਹੋ ਚੁੱਕਾ ਸੀ ਰੌਸ਼ਨੀ ਜਸੇਤੇ ਦਾ ਪਲਿਆ ਹੋਇਆ ਕੂਲਾ-ਕੂਲਾ ਪਿੰਡਾਂ ਲਿਸਕਣ ਲੱਗ ਪਿਆ ਮੂੰਹ ਚੁੱਕ ਕੇ ਕਿੰਨਾ ਚਿਰ ਬੱਗੀ ਅਸਮਾਨ ਵੱਲ ਵੇਖਦੀ ਰਹੀ ਪਤਲੀ ਜੀਕਲੇ ਸੋਦੀਆਂ ਬਾਛਾਂ ਚ ਵਗ ਕੇ ਹੀਠਾਂ ਟਹਿ ਪਈ ਸਿਰ ਫੇਰ ਉਹ ਮੁੜ ਦਵਾ-ਦਬ ਚੱਲ ਰੇ ਬਲਦ ਵੱਲ ਤੁਰ ਪਈ ਹੌਲੇ-ਹੌਲੇ ਕੋਲ ਪੁੱਜ ਕੇ ਉਹਨੇ ਛੇਤੇ ਦੀਆਂ ਭਰ ਰਹੀਆਂ ਵੱਖੀਆਂ ਨੂੰ ਸੁੰਗਿਆ ਦਰਦ ਅਚਨ ਜਲਾ ਕੇ ਉਹਨੇ ਸਿਰ ਛੰਡਿਆ ਬਗੀ ਤਰ੍ਹਾਂ ਕੇ ਪਰੇ ਹੋ ਗਈ ਤੇ ਬਲਦ ਮੁੜ ਚਰਨ ਲੱਗ ਪਿਆ ਕੋਈ ਸੱਤ ਕਦਮ ਦੂਰ ਕੁਝ ਗੁੱਸੇ ਤੇ ਕੁਝ ਅਫਸੋਸ ਭਰੀਆਂ ਨਜ਼ਰਾਂ ਨਾਲ ਉਹਨੇ ਸੇਤੇ ਵੱਲ ਵੇਖਿਆ ਕਿੰਨਾ ਚਿਰ ਤੱਕਦੀ ਰਹੀ ਅਖੀਰ ਉਹਨੇ ਫੇਰ ਚਰਨਾ ਸ਼ੁਰੂ ਕਰ ਦਿੱਤਾ ਪਰ ਖਾਦਾ ਉਹ ਤੋਂ ਬਿਲਕੁਲ ਕੁਝ ਨਾ ਜਾਂਦਾ ਇੱਕ ਦੋ ਗਰਾ ਜਿਹੜੇ ਮਾਰੇ ਸਨ ਉਹਨੇ ਝਗਲ ਕੇ ਬਾਹਰ ਸੁੱਟ ਦਿੱਤੇ ਦੂਰ ਭੌਂਕਦਾ ਹੋਇਆ ਇੱਕ ਕੁੱਤਾ ਪੇਡਾਂ ਦੇ ਜੜ ਚ ਆਪਣੇ ਮਾਲ ਨੂੰ ਨਖੇੜ ਰਿਹਾ ਸੀ ਇਹ ਸਿਆਣਪਲ ਉਹਨੇ ਚਮਾ ਪਾਸੇ ਚੱਕਰ ਲਾਇਆ ਤੱਕਦਿਆਂ ਤੱਕਦਿਆਂ ਸਾਰੇ ਦਾ ਸਾਰਾ ਆਪਣਾ ਵਾਗੋ ਨੇ ਵੱਖ ਕਰ ਲਿਆ ਤੇ ਇੱਕ ਸਾਡੇ ਦੀ ਖੁੱਡ ਨੂੰ ਖਨੁੱਚਰ ਉਤੇ 부ਥੀ ਰੱਖ ਅੱਖਾਂ ਮੰਦ ਸੌ ਗਿਆ ਬੱਗੀ ਨੇ ਬਲਦਵਲ ਪਰਤ ਕੇ ਵੇਖਿਆ ਉਸੇ ਤਰ੍ਹਾਂ ਤੇਜ਼ ਤੇਜ਼ ਚੱਲ ਰਿਹਾ ਸੀ ਅਤ ਗੁੱਸੇ ਚ ਮੂੰਹ ਪਵਾ ਦੂਜੇ ਬਨੇ ਇੱਕ ਟੋਏ ਚ ਪਾਣੀ ਪੀ ਉਧਰ ਟੁਰ ਪਈ ਵੱਡੇ ਜੇ ਟੋਏ ਦੇ ਗਿਰਦ ਨਿੱਕੀਆਂ ਨਿੱਕੀਆਂ ਪਾਣੀ ਦੀਆਂ ਟੋਈਆਂ ਸਨ ਟੋਈਆਂ ਤੋਂ ਵੀ ਉਰੇ ਜਿੱਥੇ ਚਿੱਕੜ ਚ ਡੰਗਰ ਪੈਰ ਰੱਖਦੇ ਪਾਣੀ ਖਲੋ ਜਾਂਦਾ ਗਾਂ ਨੂੰ ਦੂਰੋਂ ਆਉਂਦਾ ਵੇਖ ਛੱਪੜ ਕੰਡੇ ਬੈਠਾ ਬਗਲਿਆਂ ਦਾ ਜੋੜਾ ਉੱਡ ਕੇ ਦੂਰ ਇੱਕ ਟਿੱਬੇ ਦੇ ਉੱਲੇ ਗੁੰਮ ਗਿਆ ਬੱਗੇ ਨੇ ਟੋਈਆਂ ਵਿੱਚ ਦਾ ਪਾਣੀ ਸੁੰਘਿਆ ਫਿਰ ਨੱਕ ਵਟ ਕੇ ਬੁੱਥੀ ਉੱਤੇ ਚੁੱਕ ਲਈ ਆਹਸਤਾ ਆਹਸਤਾ ਪਾਣੀ 'ਚ ਵੜ ਗਈ ਕਿੰਨਾ ਚਿਰ ਵੱਡਵਲ ਕੰਡ ਕਰੂ ਪਾਣੀ ਵਿੱਚ ਖਲੋਤੀ ਰਹੀ ਅਖੀਰ ਕੋਈ 10 ਮਿੰਟ ਬਾਅਦ ਉਹਨੇ ਗਰਦਨ ਫੇਰ ਦੂਰ ਪਰੇ ਬੰਨੇ ਤੇ ਕਲਮ ਕੱਲੇ ਚੱਲ ਰਹੇ ਬਲਦਵਾਲ ਵੇਖਿਆ ਝਾਟੀ ਉਸ ਮੂੰਹ ਮੋੜ ਲਿਆ ਤੇ ਜਿਵੇਂ ਕੁਝ ਸੋਚਣਾ ਸ਼ੁਰੂ ਕਰ ਦਿੱਤਾ ਉਹਦੀਆਂ ਅੱਖਾਂ ਖਾਲੀ-ਖਾਲੀ ਸਨ ਵੇੜੇ ਵਿੱਚ ਲਵਾ ਬੇਰੀ ਗਲੀ ਵਿੱਚ ਆ ਖਲਸਾ ਪਈ ਲਗਸੀ ਵਾ ਤੇਰੀ ਇੱਕ ਤਾਰੇ ਦੀ ਮਧੁਰ ਟੰਣ ਟੰਣ ਨਾਲ ਉੱਚਾ ਉੱਚਾ ਗਾਉਂਦਾ ਗਾਉਂਦਾ ਜੱਟ ਮਾਲ ਦੀ ਖਬਰ ਲੈਣ ਆ ਰਿਹਾ ਸੀ ਮਾਲਕ ਵੱਲ ਮੂੰਹ ਕਰਕੇ ਬੱਗੀ ਪੋਲੇ ਜੇ ਉੜੀ ਕੀ ਜਿਵੇਂ ਸ਼ਿਕਾਇਤ ਕਰ ਰਹੀ ਹੁੰਦੀ ਐ ਫਿਰ ਛਾਟੀਓ ਪਾਣੀ ਚੋਂ ਨਿਕਲੀ ਤੇ ਪਰਲੇ ਵੱੰਨੇ ਵੱਲ ਦੌੜ ਪਈ ਕੋਈ 15 ਕਦਮ ਸੇਤੇ ਤੋਂ ਦੂਰ ਉਹ ਹੌਲੇ ਹੋ ਗਈ ਆਇਸਤਾ ਆਇਸਤਾ ਕਾਚੇ ਮੂੰਹ ਮਾਰਦੀ ਆਖਰ ਉਸ ਕੋਲ ਪੁੱਜੀ ਤੇ ਬਲਦ ਦੇ ਪਿੰਡੇ ਨਾਲ ਉਸ ਆਪਣਾ ਪਿੰਡਾ ਅਤ ਕੋਮਲਤਾ ਨਾਲ ਛੋਇਆ ਗੁੱਸੇ ਚ ਆ ਕੇ ਸੇਤੇ ਨੇ ਉਹਨੂੰ ਜ਼ੋਰ ਦੀ ਧੁੱਸ ਮਾਰੀ ਤੇ ਕੋਈ 5 ਗੱਜ ਦੂਰ ਫੇਰ ਚਰਨਾ ਸ਼ੁਰੂ ਕਰ ਦਿੱਤਾ ਕ੍ਰੋਧ ਵਿੱਚ ਬੱਗੀ ਨੇ ਅੱਖਾਂ ਫੜ-ਫੜ ਬਲਦਵਲ ਵੇਖਿਆ ਉਸ ਥਾਂ ਨੂੰ ਜਿੱਥੇ ਉਸ ਧੁੱਸ ਮਾਰੀ ਸੀ ਮੁੰਡੀ ਮੋੜ ਉਸ ਚੱਟਣਾ ਸ਼ੁਰੂ ਕਰ ਦਿੱਤਾ ਕਿੰਨਾ ਚਿਰ ਵਾਇਸਤਾ ਇਸਤਾ ਚੱਟਦੀ ਰਹੀ ਫਿਰ ਅਚਾਨਕ ਪਤਾ ਨਹੀਂ ਉਹਦੇ ਮਨ ਵਿੱਚ ਕੀ ਆਇਆ ਉਹ ਦੌੜ ਪਈ ਦੌੜਦੀ ਦੌੜਦੀ ਦੂਰ ਜਿੱਧਰ ਘੋੜੀਆਂ ਖੋਤੀਆਂ ਚੱਲ ਰਹੀਆਂ ਸਾਨੂੰ ਚਲੀ ਗਈ ਇੱਕ ਤਾਰਾ ਆੜੀ ਤੇ ਰੱਖ ਜੱਟ ਵੀ ਉਹਦੇ ਪਿੱਛੇ ਨੱਟ ਪਿਆ ਅੱਗੇ-ਅੱਗੇ ਗਾਮ ਮਗਰ ਮਗਰ ਜੱਟ ਉਹਨਾਂ ਨੇ ਕਈ ਪੈਲੀਆਂ گاਹ ਸੁੱਟੀਆਂ ਦੂਰ ਕੋਈ ਕਫਰ ਲਾਂਗ ਦੇ فاਸਲੇ ਤੇ ਕੋਹਰ ਵੱਡ ਵਿੱਚ گاਵਾਂ ਚੱਲ ਰਹੀਆਂ ਸਨ ਉਹਨਾਂ 'ਚ ਜਾ ਕੇ ਉਖਲ ਹੋ ਗਈ ਮਸਾ ਮਸਾ ਜੱਟ ਉੱਥੇ ਪੁੱਜਾ ਮਾਲਕ ਨੂੰ ਕੋਲ ਅਪੜ ਦਾ ਵੇਖ ਬੱਗੀ ਨੇ ਫਿਰ ਛੂਟ ਵੱਟੀ ਤੇ ਪਹਿਲੇ ਫਸਲਵਲ ਦੌੜ ਆਈ ਚੋਰ ਖੜਨੋਈ ਚੋਰ ਖੜਨ ਤੁਹਾਡੇ ਦੇਣੇ ਵਾਲੇ ਕੀ ਸੂਰਾ ਜੋਗੀਏ ਤੁੱਗੀ ਹੋਈ ਕਹਿ ਗਿਆ ਬੁਰ ਬਣਾੰਦਾ ਜੱਟ ਲੱਕ ਤਰੁਕਦਾ ਫਿਰ ਉਹਦੇ ਪਿੱਛੇ ਤੁਰ ਪਿਆ ਨੱਠ ਦੀ ਨੱਠ ਦੀ ਟੀਟਣੀ ਕੱਢਦੀ ਗਾਂ ਮੋੜ ਆਪਣੇ ਵਾਗ ਚ ਪੁੱਜ ਗਈ ਵੱਟ ਚ ਚਰਦੇ ਸਾਰੇ ਦੇ ਸਾਰੇ ਡੰਗਰ ਉਹਦੇ ਖਰੂਤ ਤੋਂ ਵਾਕਿਫ ਹੋ ਗਏ ਸੀ ਕਿਸੇ ਨੇ ਵੀ ਸਿਰ ਤੱਕ ਨਾ ਚੁੱਕਿਆ ਟਹਿਲ ਦੀ ਟਹਿਲ ਦੀ ਬੱਗੀ ਫੇਰ ਉਸੇ ਕੋਨੇ ਵੱਲ ਆਈ ਜਿੱਥੇ ਬਲਦ ਦਵਾ ਦਬ ਚੱਲ ਰਿਹਾ ਸੀ ਬੱਗੀ ਨੇ ਉਹਦੇ ਪਿੰਡੇ ਵੱਲ ਵੇਖਿਆ ਉਹਦੀਆਂ ਵਕਖੀਆਂ ਨੂੜੀਆਂ ਗਈਆਂ ਹਾਲੇ ਜੇ ਬੱਗੇ ਨੇ ਉੜੀਂਕ ਮਾਰੀ ਬਲਦ ਨੇ ਜਰਾ ਵੀ ਪਰਵਾਹ ਨਾ ਕੀਤੀ ਉੱਚਰਦਾ ਗਿਆ ਚਰਦਾ ਗਿਆ ਮੂੰਹ ਮਾਰਦੀ ਬੱਗੀ ਉਹਦੇ ird-gird ਘੁੰਮਣ ਲੱਗ ਪਈ ਤਾਂ ਵੀ ਸੇਤੇ ਨੇ ਉਹਦਾ ਕੋਈ ਖਿਆਲ ਨਾ ਕੀਤਾ ਹੌਲੀ ਜੇ ਚਰਦੀ ਚਰਦੀ ਬੱਗੀ ਅਗਲੇ ਪਾਸੇ ਉਹਦੇ ਮੂੰਹ ਵੱਲ ਆਈ ਕੋਈ ਇੱਕ ਕਦਮੋਂ ਤੋਂ ਦੂਰ ਖੜ ਉਹ ਖੜੀ ਹੋ ਗਈ ਕਿੰਨਾ ਚਿਰ ਝੱਕਦੀ ਰਹੀ ਕਿੰਨਾ ਚਿਰ ਸੋਚਦੀ ਰਹੀ ਬਲਦ ਅਜੇ ਵੀ ਭੁੱਖਾ ਸੀ ਬੇਤਹਾਸ਼ਾ ਉਹ ਚਰੀ ਗਿਆ ਫਿਰ ਪੋਲੇ ਜੇ ਬੱਗੀ ਨੇ ਉਹਦੇ ਨੱਕ ਨੂੰ ਸੁੰਘਿਆ ਗਜ਼ਬ ਨਾ ਖੋ ਕੇ ਸਿੱਤੇ ਨੇ ਫਿਰ ਉਹਨੂੰ ਡਾਢੇ ਜ਼ੋਰ ਦੀ ਧੁੱਸ ਮਾਰੀ ਸਿੰਘਾਂ ਨਾਲ ਠੇਲਦਾ ਪਰੇ ਬਾਕੀ گاਵਾਂ 'ਚ ਛੱਡ ਫਿਰ ਆਪਣੀ ਥਾਂ ਤੇ ਆ ਕੇ ਚਰਨ ਲੱਗ ਪਿਆ ਬੱਗੀ ਨੇ ਜ਼ਰਾ ਸ਼ਿਕਾਇਤ ਨਾ ਕੀਤੀ ਹੈਰਾਨ ਖਲੋ ਉਸ ਵੱਲ ਵੇਖਦੀ ਰਹੀ ਕਿੰਨਾ ਭੁੱਖਾ ਹੈ ਜਿਸ ਤਰ੍ਹਾਂ ਉਹ ਕਹਿ ਰਹੀ ਸੀ ਮੜ ਵੱਡ ਵਿੱਚ ਪੁੱਜ ਕੇ ਜੱਟ ਨੇ ਆਪਣੇ ਸਾਰੇ ਮਾਲ ਨੂੰ ਪਾਣੀ ਡੋਣ ਲਈ ਵੱਖ ਕੀਤਾ ਬੜੀਆਂ ਮੁਸ਼ਕਲਾਂ ਨਾਲ ਬੱਗੀ ਆਪਣੇ ਡੰਗਰਾਂ 'ਚ ਰਲੀ ਅਕਸਰ ਇੰਜ ਹੁੰਦਾ ਸੀ ਕਿ ਜਦੋਂ ਵੀ ਜੱਟ ਇੱਜੜ ਨੂੰ ਬਗਲਦਾ ਬੱਗੀ ਸਭ ਤੋਂ ਵਿੱਚਕਾਰ ਰਾਣੀ ਦੀ ਤਰ੍ਹਾਂ ਤੁਰਿਆ ਕਰਦੀ ਸੀ ਜਿੰਨੀ ਕੋਸ਼ਿਸ਼ ਵੀ ਜੱਟ ਕਰਦਾ ਜੋ ਕਿਸੇ ਨਾ ਕਿਸੇ ਤਰ੍ਹਾਂ ਕੁਸਾ ਕੇ ਇੱਕ ਪਾਸੇ ਹੋ ਜਾਂਦੀ ਤੇ ਮੁੜ ਮੁੜ ਪਿੱਛੇ ਮੁੜਨ ਦਾ ਹੀਲਾ ਕਰਦੇ ਅਖੀਰ ਜੱਟ ਤੁਰਿਆ ਨਾ ਗਿਆ ਤੇ ਗੁੱਸੇ ਚ ਆ ਕੇ ਉਹਨੇ ਮੁੱਕਿਆਂ ਨਾਲ ਬੱਗੀ ਨੂੰ ਭੰਨ ਸੁਟਿਆ ਆਪਣੀ ਹਮੇਸ਼ਾ ਵਾਲੀ ਥਾਂ ਤੇ ਬੱਗੀ ਵਗ ਦੇ ਵਿੱਚ ਘਾਰ ਚਲੀ ਗਈ ਪਰ ਤੁਰਦਿਆਂ ਤੁਰਦਿਆਂ ਘੜੀ ਮੁੜੀ ਮੁੰਡੀ ਮੋੜੋ ਸੇਤੇ ਵੱਲ ਵੇਖਦੀ ਜਾਂਦੀ ਬਲਦ ਅਜੇ ਵੀ ਚੱਲ ਰਿਹਾ ਸੀ ਧੰਨਵਾਦ